ਪੋਰਸ਼ਨ ਸਾਈਜ਼, ਸਮਾਰਟ ਅਦਲਾ ਬਦਲੀ, ਸਨੈਕ ਸੁਝਾਅ ਅਤੇ ਭੋਜਨ ਦੇ ਪੈਟਰਨ। ਹੌਲੇ ਸਿਹਤਮੰਦ ਭੋਜਨ ਖਾਣ ਅਤੇ ਗਰਭ ਅਵਸਥਾ ਦੀ ਸ਼ੂਗਰ ਦੇ ਵੀਡੀਓ 3 ਵਿੱਚ आपका स्वागत है। संक्षेप जानकारी। इस वीडियो दौरान असी पोर्शन साइज, स्मार्ट अदला बदली, स्नैक सुझाव, खाने के पैटर्न ਅਤੇ ਗਰਭ ਅਵਸਥਾ ਦੌਰਾਨ ਸ਼ਾਮਲ ਕਰਨ ਜਾਂ ਪਰਹੇਜ਼ ਕਰਨ ਵਾਲੀਆਂ ਚੀਜ਼ਾਂ ਬਾਰੇ ਬਾਤ ਕਰਾਂਗੇ। ਪੋਰਸ਼ਨ ਸਾਈਜ਼ ਅਤੇ ਵੱਧ ਭੋਜਨ ਖਾਣ ਦੇ ਤੋਂ ਪਰਹੇਜ਼। ਗਰਭ ਅਵਸਥਾ ਦੀ ਸ਼ੂਗਰ ਲਈ ਚੰਗੇ ਤਰ੍ਹਾਂ ਖਾਣ ਦਾ ਮਤਲਬ ਹੈ ਕਾਰਬੋਹਾਈਡਰੇਟ ਵਾਲੇ ਭੋਜਨ ਦੀ ਸਹੀ ਕਿਸਮ ਅਤੇ ਪੋਰਸ਼ਨ ਸਾਈਜ਼ ਦੀ ਚੋਣ ਕਰਨਾ। ਇਹ ਸਲਾइड आपको पोर्शन साइज कितना ਵੱਡਾ ਹੋਣਾ ਚਾਹੀਦਾ ਹੈ ਜਾਂ ਇੱਕ ਵਧੀਆ ਪ੍ਰਦਰਸ਼ਨ ਦਿੱਤੀ ਹੈ। ਭੋਜਨ ਦੇ ਸਮੇਂ ਕਾਰਬੋਹਾਈਡਰੇਟ ਦੀ ਇਹ ਵੱਡੀ ਮਾਤਰਾ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਵਿੱਚ ਇੱਕ ਤੇਜ਼ ਵਾਧੇ ਦਾ ਕਾਰਨ ਬਣੇਗੀ। ਫੋਟੋਗ੍ਰਾਫਿਕ ਤੁਹਾਡੇ ਹੱਥ ਦੀ ਵਰਤੋਂ ਕਰਕੇ ਤੁਹਾਡੇ ਪੋਰਸ਼ਨ ਦੇ ਸਾਈਜ਼ ਦਾ ਅਨੁਮਾਨ ਲਗਾਉਣ ਦਾ ਇੱਕ ਸਪਸ਼ਟ ਤੇ ਆਸਾਨ ਤਰੀਕਾ ਦਰਸਾਉਂਦਾ ਹੈ। ਪੂਰੇ ਦਿਨ ਦੌਰਾਨ ਆਪਣੇ ਭੋਜਨ ਦੀ ਮਾਤਰਾ ਨੂੰ ਜਿੰਨਾ ਸੰਭਵ ਹੋ ਸਕੇ ਫੈਲਾ ਕੇ ਇੱਕ ਸਮੇਂ ਵਿੱਚ ਬਹੁਤ ਵੱਧ ਭੋਜਨ ਤੋਂ ਬਚਣ ਦਾ ਟੀਚਾ ਰੱਖੋ। ਜੋ ਤੁਹਾਨੂੰ ਖਾਸ ਤੌਰ 'ਤੇ ਭੁੱਖ ਲੱਗਦੀ ਹੈ, ਜੇ ਤੁਹਾਨੂੰ ਖਾਸ ਤੌਰ 'ਤੇ ਭੁੱਖ ਲੱਗਦੀ ਹੈ ਤਾਂ ਆਪਕੀ ਪਲੇਟ ਨੂੰ ਸਬਜ਼ੀਆਂ ਨਾਲ ਭਰਨ ਅਤੇ ਬਗੈਰ ਚਰਬੀ ਪੋਸ਼ਣ ਸਰੋਤ ਦਾ ਇੱਕ ਵੱਡਾ ਹਿੱਸਾ ਖਾਣਾ ਤੁਹਾਡਾ ਪੇਟ ਭਰਨ ਅਤੇ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਸਥਿਰ ਰੱਖਣ ਵਿੱਚ ਸਹਾਇਤਾ ਕਰੇਗਾ। ਪੋਰਸ਼ਨ ਗਾਈਡ। ਇਹ ਕੁਝ ਉਦਾਹਰਨਾਂ ਹਨ ਜੋ ਭੋਜਨ ਖਾਂਦੇ ਹੋ ਉਸਦਾ ਅਸਲ ਪੋਰਸ਼ਨ ਸਾਈਜ਼ ਕੀ ਹੋ ਸਕਦਾ ਹੈ। ਕਿਰਪਾ ਕਰਕੇ ਵਧੇਰੇ ਵਿਸਥਾਰ ਵਿੱਚ ਇਸ ਸਲਾਈਡ ਨੂੰ ਪੜ੍ਹਨ ਲਈ ਬਟਨ ਨੰਬਰ 5 ਦਬਾਓ। ਸਮਾਰਟ ਅਦਲਾ ਬਦਲੀ ਅਤੇ ਕਾਰਬੋਹਾਈਡਰੇਟ ਦੇ ਬਗੈਰ ਨਾਸ਼ਤੇ। ਆਪਣੇ ਭੋਜਨ ਦੇ ਵਿਚਕਾਰ ਖਾਣਾ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਟੀਚੇ ਤੋਂ ਉੱਪਰ ਲੈ ਜਾ ਸਕਦਾ ਹੈ। ਆਪਣੇ ਭੋਜਨ ਦੇ ਵਿਚਕਾਰ ਨਾਸ਼ਤੇ ਨੂੰ ਕੁੱਲ 10 ਗ੍ਰਾਮ ਕਾਰਬੋਹਾਈਡਰੇਟ ਤੱਕ ਸੀਮਤ ਰੱਖਣ ਦੀ ਕੋਸ਼ਿਸ਼ ਕਰੋ ਅਤੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਖੁਰਾਕ ਨੂੰ ਯਕੀਨੀ ਬਣਾਉਣ ਲਈ ਵਧੇਰੇ ਸਿਹਤਮੰਦ ਵਿਕਲਪ ਚੁਣਨ ਦੀ ਕੋਸ਼ਿਸ਼ ਕਰੋ। ਇਹ ਸਲਾਈਡ ਕਾਰਬੋਹਾਈਡਰੇਟ ਸਿਹਤ ਨਾਸ਼ਤੇ, ਸਨੈਕ ਦੇ ਸੁਝਾਵਾਂ ਅਤੇ ਨਾਸ਼ਤੇ ਦੋਵਾਂ ਦੇ ਉਦਾਹਰਣ ਦਿੰਦੇ ਹਨ ਜਿਨ੍ਹਾਂ ਵਿੱਚ ਲਗਭਗ 10 ਗ੍ਰਾਮ ਕਾਰਬੋਹਾਈਡਰੇਟ ਹੁੰਦੇ ਹਨ। ਇਹਨਾਂ ਨਾਸ਼ਤਿਆਂ ਦਾ ਜੇ ਹੋਵੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ 'ਤੇ ਘੱਟੋ ਘੱਟ ਪ੍ਰਭਾਵ ਪਾਵੇਗਾ। ਖੂਨ ਵਿੱਚ ਗਲੂਕੋਜ਼ ਵਿੱਚ ਤੇਜ਼ੀ ਨਾਲ ਵਧਣ ਤੋਂ ਬਚਣ ਲਈ ਤੁਹਾਨੂੰ ਕ੍ਰਿਸਪਸ, ਬਿਸਕੁਟ, ਕੇਕ ਵਰਗੇ ਭੋਜਨਾਂ ਨੂੰ ਜ਼ਿਕਰ ਕੀਤੇ ਗਏ ਕੁਝ ਸਿਹਤਮੰਦ ਅਤੇ ਘੱਟ ਕਾਰਬੋਹਾਈਡਰੇਟ ਵਾਲੇ ਨਾਸ਼ਤਿਆਂ ਨਾਲ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਤੁਸੀਂ ਵਰਤਮਾਨ ਵਿੱਚ ਵੱਧ ਕਾਰਬੋਹਾਈਡਰੇਟ ਵਾਲੇ ਮਿੱਠੇ ਸਨੈਕ ਖਾਂਦੇ ਹੋ ਤਾਂ ਕੁਝ ਸਧਾਰਨ ਬਦਲਾਅ ਤੁਹਾਨੂੰ ਖੂਨ ਵਿੱਚ ਗਲੂਕੋਜ਼ ਨਿਯੰਤਰਣ ਨੂੰ ਬਿਹਤਰ ਬਣਾਉਣ ਵਿੱਚ ਇੱਕ
ਵੱਡਾ ਫਰਕ ਲਿਆਉਣਗੇ। ਭੋਜਨ ਦੇ ਨਮੂਨੇ, ਪੈਟਰਨ, ਉਦਾਹਰਨ ਦਾ ਖੁਰਾਕ ਦੀ ਯੋਜਨਾਬੰਦੀ। ਸਾਰਾ ਦਿਨ ਖੂਨ ਵਿੱਚ ਗਲੂਕੋਜ਼ ਨੂੰ ਸਥਿਰ ਰੱਖਣ ਲਈ ਨਿਯਮਿਤ ਰੂਪ ਵਿੱਚ ਖਾਣਾ ਮਹੱਤਵਪੂਰਨ ਹੈ। ਹਰੇਕ ਭੋਜਨ ਦੇ ਵਿਚਕਾਰ 3 ਛੋਟੇ ਭੋਜਨ ਅਤੇ 1-2 ਸਨੈਕ ਅਜ਼ਮਾਓ। ਸਲਾਈਡ ਦੇ ਚਿੱਤਰ ਤੁਹਾਡੇ ਭੋਜਨ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਤੋਂ ਆਦਰਸ਼ ਮਾਤਰਾ ਦਰਸਾਉਂਦਾ ਹੈ। ਕੋਸ਼ਿਸ਼ ਕਰੋ ਕਿ ਟੀਚਾ ਰੱਖੋ ਕਿ ਆਪਣੇ ਪਲੇਟ ਵਿੱਚ ਅੱਧਾ ਹਿੱਸਾ ਸਲਾਦ ਜਾਂ ਸਬਜ਼ੀਆਂ ਨਾਲ ਭਰੋ। 1/4 ਚਰਬੀ ਰਹਿਤ ਪ੍ਰੋਟੀਨ ਸਰੋਤ ਨਾਲ ਅਤੇ 1/4 ਹਿੱਸਾ ਵੱਧ ਰੇਸ਼ੇ ਵਾਲੇ, ਵੱਧ ਹੌਲੀ ਲੀਨ ਹੋਣ ਵਾਲੇ ਕਾਰਬੋਹਾਈਡਰੇਟ ਨਾਲ। ਤੁਸੀਂ ਇਸ ਸਲਾਈਡ ਨੂੰ ਵਧੇਰੇ ਵਿਸਤਾਰ ਨਾਲ ਪੜ੍ਹਨ ਲਈ ਵੀਡੀਓ ਨੂੰ ਰੋਕ ਸਕਦੇ ਹੋ। ਭੋਜਨ, ਮੂਡ ਅਤੇ ਖੂਨ ਵਿੱਚ ਗਲੂਕੋਜ਼ ਦੀ ਡਾਇਰੀ। ਸਮਝਦਾਰ ਖਾਣ ਦੀ ਭੋਜਨ ਨਾਲ ਜੁਟੇ ਰਹਿਣਾ ਹਮੇਸ਼ਾ ਆਸਾਨ ਨਹੀਂ ਹੁੰਦਾ। ਖਾਣਾ ਅਕਸਰ ਕੁਝ ਸਥਿਤੀ, ਜਜ਼ਬਾਤਾਂ ਜਾਂ ਭਾਵਨਾਵਾਂ ਦੁਆਰਾ ਸ਼ੁਰੂ ਹੁੰਦਾ ਹੈ, ਨਾ ਕਿ ਸਿਰਫ ਸਰੀਰਕ ਭੁੱਖ ਨਾਲ। ਇਸ ਤਰ੍ਹਾਂ ਤੁਸੀਂ ਖਾਣ ਬਾਰੇ ਸੋਚਦੇ ਹੋ, ਉਹ ਢੰਗ ਨੂੰ ਬਦਲਣ ਵਿੱਚ ਸਮਾਂ ਲੱਗ ਸਕਦਾ ਹੈ, ਪਰ ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਨਿਯੰਤਰਣ ਵਿੱਚ ਰੱਖਣ ਲਈ ਤੁਹਾਡੀ ਮਦਦ ਕਰੇਗਾ। ਤੁਹਾਨੂੰ ਰਸਤੇ ਉੱਤੇ ਰੱਖਣ ਵਿੱਚ ਮਦਦ ਕਰਨ ਲਈ ਇੱਕ ਉਪਯੋਗੀ ਸਾਧਨ ਅਤੇ ਭੋਜਨ, ਮੂਡ ਅਤੇ ਬਲੱਡ ਗਲੂਕੋਜ਼ ਦੀ ਡਾਇਰੀ ਹੈ। ਇਹ ਤੁਹਾਡੇ ਖਾਣ ਦੇ ਤਰੀਕਿਆਂ ਅਤੇ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ 'ਤੇ ਅਨੁਸਾਰੀ ਪ੍ਰਭਾਵ ਦਾ ਇੱਕ ਵਧੀਆ ਦ੍ਰਿਸ਼ਟੀਗਤ ਪ੍ਰਦਰਸ਼ਨ ਹੈ। ਤੁਸੀਂ ਭਾਵਨਾਤਮਕ ਤਣਾਅ ਵਿੱਚ ਖਾਣ ਦੇ ਪੈਟਰਨ ਵੀ ਵੇਖਣ ਦੇ ਯੋਗ ਹੋ ਸਕਦੇ ਹੋ। ਹੇਠ ਲਿਖੇ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਖਾਂਦੇ ਜਾਂ ਪੀਂਦੇ ਹੋ, ਤੁਸੀਂ ਕਿੰਨਾ ਖਾਂਦੇ ਹੋ, ਤੁਸੀਂ ਕਿੱਥੇ ਸੀ, ਤੁਸੀਂ ਕਿਵੇਂ ਮਹਿਸੂਸ ਕੀਤਾ ਕਿ ਤੁਸੀਂ ਇਸ ਸਮੇਂ ਤੋਂ ਬਾਅਦ ਵਿੱਚ ਕੀ ਸੋਚ ਰਹੇ ਸੀ। ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਦਾ ਕੀ ਹੋਇਆ। ਤੁਹਾਡੇ ਦੁਆਰਾ ਲਿਖੀ ਗਈ ਇਸ ਸ਼ੂਗਰ ਦੀ ਦਵਾਈ ਦਾ ਸਮਾਂ। ਜਿੰਨਾ ਹੋ ਸਕੇ ਇਮਾਨਦਾਰ ਰਹੋ ਅਤੇ ਕੁਝ ਦਿਨਾਂ ਲਈ ਜੋ ਕੁਝ ਵੀ ਤੁਸੀਂ ਖਾਂਦੇ ਤੇ ਪੀਂਦੇ ਹੋ ਉਸ ਨੂੰ ਲਿਖੋ। ਇਸ ਤਰ੍ਹਾਂ ਇਹ ਜਿੰਨਾ ਸੰਭਵ ਹੋ ਸਕੇ ਸਹੀ ਹੋਵੇਗਾ ਅਤੇ ਤੁਹਾਨੂੰ ਉਸ ਅਨੁਸਾਰ ਆਪਣੇ ਖਾਣੇ ਨੂੰ ਸੋਧਣ ਵਿੱਚ ਯੋਗ ਬਣਾਏਗਾ। ਗਰਭ ਅਵਸਥਾ ਦੌਰਾਨ ਸ਼ਾਮਲ ਕਰਨ ਜਾਂ ਪਰਹੇਜ਼ ਕਰਨ ਵਾਲੇ ਭੋਜਨ। ਇਹ ਸਲਾਈਡ ਗਰਭ ਅਵਸਥਾ ਦੌਰਾਨ ਸ਼ਾਮਲ ਕਰਨ ਜਾਂ ਪਰਹੇਜ਼ ਕਰਨ ਵਾਲੇ ਭੋਜਨ ਦੀ ਸੂਚੀ ਦਿੰਦੀ ਹੈ। ਕਿਰਪਾ ਕਰਕੇ ਵਧੇਰੇ ਵਿਸਤਾਰ ਵਿੱਚ ਇਸ ਸਲਾਈਡ ਨੂੰ ਪੜ੍ਹਨ ਲਈ ਵੀਡੀਓ ਨੂੰ ਰੋਕੋ। ਵਧੇਰੇ ਜਾਣਕਾਰੀ ਲਈ ਕਿਰਪਾ ਕਰਕੇ NHS ਦੀ ਵੈੱਬਸਾਈਟ 'ਤੇ ਗਰਭ ਅਵਸਥਾ ਵਿੱਚ ਪਰਹੇਜ਼ ਕਰਨ ਵਾਲੇ ਭੋਜਨ ਦੇਖੋ। ਵਿਵਿਧ ਸਲਾਈਡ। ਸ਼ਰਾਬ, ਸਰੀਰਕ ਗਤੀਵਿਧੀ, ਡਾਇਬੀਟਿਕ ਖਾਣੇ ਤੋਂ ਪਰਹੇਜ਼। ਇਸ ਸਲਾਈਡ ਦੇ ਦੌਰਾਨ ਅਸੀਂ ਕੁਝ ਵਾਧੂ ਵਿਸ਼ਿਆਂ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਬਾਰੇ ਅਜੇ ਚਰਚਾ ਨਹੀਂ ਹੋਈ ਹੈ। ਸਭ ਤੋਂ ਪਹਿਲਾਂ ਸਰੀਰਕ ਗਤੀਵਿਧੀ ਹੈ। ਅਕਸਰ ਤੁਹਾਡੀ ਸ਼ੂਗਰ ਦੇ ਪ੍ਰਬੰਧਨ ਦਾ ਹਿੱਸਾ ਹੈ।
ਇਸ ਤਰੀਕੇ ਨਾਲ ਤੁਹਾਨੂੰ ਸਹੀ ਚੀਜ਼ਾਂ ਖਾਣ ਦੀ ਜ਼ਰੂਰਤ ਹੈ। ਤੁਸੀਂ ਵਧੇਰੇ ਸਰਗਰਮ ਹੋ ਕੇ ਆਪਣੀ ਗਰਭ ਅਵਸਥਾ ਦੀ ਸ਼ੂਗਰ ਦੇ ਪ੍ਰਬੰਧਨ ਵਿੱਚ ਸਹਾਇਤਾ ਕਰ ਸਕਦੇ ਹੋ। ਗਤੀਵਿਧੀ ਤੁਹਾਡੀ ਗਰਭ ਅਵਸਥਾ ਦੀ ਸ਼ੂਗਰ ਦੇ ਪ੍ਰਬੰਧ ਵਿੱਚ ਸਹਾਇਤਾ ਕਰਦੀ ਹੈ, ਕਿਉਂਕਿ ਇਹ ਤੁਹਾਡੀ ਮਾਸਪੇਸ਼ੀਆਂ ਦੁਆਰਾ ਊਰਜਾ ਲਈ ਵਰਤੀ ਜਾਂਦੀ ਗਲੂਕੋਜ਼ ਦੀ ਮਾਤਰਾ ਨੂੰ ਵਧਾਉਂਦੀ ਹੈ। ਇਸ ਲਈ ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਘਟਾਉਣ ਵਿੱਚ ਸਹਾਇਤਾ ਕਰਦੀ ਹੈ। ਆਮ ਸਲਾਹ ਇਹ ਹੈ ਕਿ ਹਫ਼ਤੇ ਵਿੱਚ 5 ਵਾਰ 30 ਮਿੰਟ ਦੀ ਮੱਧਮ ਤੀਬਰਤਾ ਦੀ ਗਤੀਵਿਧੀ ਦਾ ਟੀਚਾ ਰੱਖੋ। ਉਦਾਹਰਣ ਵਜੋਂ ਇਹ 3 ਮਿੰਟ ਸੈਰ ਦੇ ਰੂਪ ਵਿੱਚ ਹੋ ਸਕਦੀ ਹੈ। ਜਦੋਂ ਤੁਸੀਂ ਗਰਭਵਤੀ ਹੋ, ਗਰਭ ਅਵਸਥਾ ਦੀ ਸ਼ੂਗਰ ਦੀ ਪਰਵਾਹ ਕੀਤੇ ਬਿਨਾਂ ਸਿਗਰਟ ਅਤੇ ਸ਼ਰਾਬ ਨੂੰ ਪੂਰੀ ਤਰ੍ਹਾਂ ਛੱਡਣ ਦੀ ਸਿਫਾਰਿਸ਼ ਹੈ। ਗਰਭ ਅਵਸਥਾ ਦੌਰਾਨ ਸ਼ਰਾਬ ਪੀਣ ਨਾਲ ਤੁਹਾਡੇ ਬੱਚੇ ਨੂੰ ਲੰਮੇ ਸਮੇਂ ਲਈ ਨੁਕਸਾਨ ਹੋ ਸਕਦਾ ਹੈ। ਜਿੰਨਾ ਜ਼ਿਆਦਾ ਤੁਸੀਂ ਪੀਓਗੇ, ਉਨਾ ਜ਼ਿਆਦਾ ਜ਼ੁਕਾਮ, ਤੰਬਾਕੂਨੋਸ਼ ਤੁਹਾਡੇ ਅਣਜੰਮੇ ਬੱਚੇ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਉਹਨਾਂ ਲਈ ਉਹਨਾਂ ਦੀ ਜ਼ਰੂਰੀ ਆਕਸੀਜਨ ਸਪਲਾਈ ਪ੍ਰਾਪਤ ਕਰਨਾ ਮੁਸ਼ਕਲ ਬਣਾਉਂਦੀ ਹੈ। ਅੰਤ ਵਿੱਚ ਹਮੇਸ਼ਾ ਡਾਇਬੀਟਿਕ ਦੇ ਚਿੰਨ੍ਹ ਵਾਲੇ ਕਿਸੇ ਵੀ ਭੋਜਨ ਉਤਪਾਦਨ ਤੋਂ ਪਰਹੇਜ਼ ਕਰੋ। ਉਹਨਾਂ ਦੇ ਨਾਮ ਦੇ ਬਾਵਜੂਦ ਇਹ ਉਤਪਾਦਨ ਸ਼ੂਗਰ ਵਾਲੇ ਲੋਕਾਂ ਦੇ ਲਈ ਕੋਈ ਵਿਸ਼ੇਸ਼ ਲਾਭ ਨਹੀਂ ਪੇਸ਼ ਕਰਦੇ। ਹੁਣ ਲੇਬਲ 'ਤੇ ਡਾਇਬੀਟਿਕ ਫੂਡ ਸ਼ਬਦਾਂ ਦੀ ਵਰਤੋਂ ਕਰਨਾ ਕਾਨੂੰਨ ਦੇ ਵਿਰੁੱਧ ਹੈ। ਸਾਰ ਸਲਾਈਡ। ਅਸੀਂ ਹੁਣ ਸਿਹਤਮੰਦ ਭੋਜਨ ਅਤੇ ਗਰਭ ਅਵਸਥਾ ਦੀ ਸ਼ੂਗਰ ਬਾਰੇ ਵੀਡੀਓ 3 ਦੇ ਅੰਤ 'ਤੇ ਆ ਗਏ ਹਾਂ। ਇੱਥੇ ਅਸੀਂ ਇਸ ਵੀਡੀਓ ਵਿੱਚ ਜੋ ਕੁਝ ਸਿੱਖਿਆ ਹੈ ਉਸ ਦੇ ਇੱਕ ਛੋਟੇ ਜਿਹੇ ਸੰਖੇਪ ਦੁਆਰਾ ਵਿਚਾਰ ਕਰਾਂਗੇ। ਭੋਜਨ ਦੇ ਸਮੇਂ ਕਾਰਬੋਹਾਈਡਰੇਟ ਦਾ ਇੱਕ ਵੱਡਾ ਹਿੱਸਾ ਲੈਣ ਤੁਹਾਨੂੰ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ ਵਿੱਚ ਵੱਡਾ ਵਾਧਾ ਹੋਵੇਗਾ। ਆਪਣੇ ਭੋਜਨ ਦੇ ਵਿਚਕਾਰ ਖਾਣਾ ਤੁਹਾਡੇ ਖੂਨ ਵਿੱਚ ਗਲੂਕੋਜ਼ ਨੂੰ ਤੁਹਾਡੇ ਟੀਚੇ ਦੇ ਪੱਧਰ ਦੇ ਉੱਤੇ ਲਿਜਾ ਸਕਦਾ ਹੈ। ਇਸ 1-2 ਕਾਰਬੋਹਾਈਡਰੇਟ ਰਹਿਤ ਘੱਟ ਕਾਰਬੋਹਾਈਡਰੇਟ ਵਾਲੇ ਨਾਸ਼ਤੇ ਦੇ ਨਾਲ ਦਿਨ ਵਿੱਚ 3 ਭੋਜਨ ਖਾਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਰਸਤੇ 'ਤੇ ਰੱਖਣ ਲਈ ਮਦਦ ਕਰਨ ਲਈ ਇੱਕ ਉਪਯੋਗ ਸਾਧਨ ਇੱਕ ਭੋਜਨ ਮੂਡ ਅਤੇ ਖੂਨ ਵਿੱਚ ਗਲੂਕੋਜ਼ ਡਾਇਰੀ ਹੈ। ਨਿਯਮਿਤ ਤੌਰ 'ਤੇ ਕਸਰਤ ਕਰਨ ਦਾ ਟੀਚਾ ਰੱਖੋ। ਹਫ਼ਤੇ ਵਿੱਚ 5 ਵਾਰ 30 ਮਿੰਟ ਦੇ ਟੀਚੇ ਦੀ ਕੋਸ਼ਿਸ਼ ਕਰੋ। ਸ਼ਰਾਬ ਅਤੇ ਸਿਗਰਟ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰੋ। ਡਾਇਬੀਟਿਕ ਵਾਲੇ ਲੇਬਲ ਵਾਲਾ ਭੋਜਨ ਖਾਣ ਤੋਂ ਪਰਹੇਜ਼ ਕਰੋ। ਤੁਹਾਨੂੰ ਬਹੁਤ ਸਾਰੀ ਜਾਣਕਾਰੀ ਪ੍ਰਦਾਨ ਕੀਤੀ ਗਈ ਹੈ। ਇਸ ਲਈ ਨਿਸ਼ਚਿਤ ਕਰਨ ਲਈ ਕਿ ਤੁਸੀਂ ਤੁਹਾਡੇ ਕੁਝ ਮਿਸ ਨਾ ਕਰ ਜਾਓ, ਇਹਨਾਂ ਵੀਡੀਓ ਨੂੰ ਕੁਝ ਵਾਰ ਵੇਖਣਾ ਲਾਭਦਾਇਕ ਹੋ ਸਕਦਾ ਹੈ। ਇਹ ਵੀਡੀਓ NHS ਗ੍ਰੇਟਰ ਗਲਾਸਗੋ ਅਤੇ ਕਲਾਈਡ ਡਾਇਬੀਟਿਕ ਸਰਵਿਸ ਤੋਂ ਦਰਜ ਹੋਏ ਖੁਰਾਕ ਮਾਹਿਰਾਂ ਦੁਆਰਾ ਤਿਆਰ ਕੀਤਾ ਗਿਆ ਸੀ। ਅਸੀਂ ਵੇਖਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਹੁਣ ਤੁਹਾਨੂੰ ਵੀਡੀਓ 4 ਵੇਖਣ ਲਈ ਉਤਸ਼ਾਹਿਤ ਕਰਦੇ ਹਾਂ। ਛਾਤੀਆਂ ਨੂੰ ਦੁੱਧ ਚੁੰਘਾਉਣਾ ਜਨਮ ਤੋਂ ਬਾਅਦ ਜੀਵਨ ਸ਼ੈਲੀ।